ਪੰਜਾਬ 'ਚ ਜਿੱਥੇ ਚੋਣਾਂ ਲੈ ਕੇ ਸਿਆਸਤ ਗਰਮਾਈ ਹੋਈ ਹੈ, ਉੱਥੇ ਹੀ ਦੂਜੇ ਪਾਸੇ ਬਾਦਲਾਂ ਨੂੰ ਸੱਤਾ ਤੋਂ ਬਾਹਰ ਕਰਨ ਲਈ ਸਿੱਖ ਜਥੇਬੰਦੀਆਂ ਵੱਲੋਂ ਰੋਸ ਮਾਰਚ ਕੀਤੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਸਿੱਖ ਜਥੇਬੰਦੀਆਂ ਵੱਲੋਂ ਬਾਦਲਾਂ ਦੇ ਘਰ ਦਾ ਘੇਰਾਵ ਕੀਤਾ ਗਿਆ। ਬਾਦਲ ਭਜਾਓ ਅਤੇ ਪੰਜਾਬ ਤੇ ਪੰਥ ਬਚਾਓ ਦੇ ਨਾਰੇ ਵੀ ਲਾਏ ਗਏ। ਇਸੇ ਨੂੰ ਲੈ ਕੇ ਮੁਕਤਸਰ ਦੇ ਪਿੰਡ ਬਾਦਲ ਵਿੱਚ 25 ਸਿੱਖ ਜਥੇਬੰਦੀਆਂ ਦੇ 200 ਮੈਂਬਰਾਂ ਦੁਆਰਾ ਪਹਿਲੀ ਵਾਰ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਕੋਠੀ ਨੂੰ ਇੰਨੀ ਨੇੜੇ ਤੋਂ ਘੇਰਿਆ ਗਿਆ। ਪੁਲਿਸ ਨੇ ਰੋਕਣ ਦੀ ਬਥੇਰੀ ਕੋਸ਼ਿਸ਼ ਕੀਤੀ, ਪਰ ਸੰਗਤਾਂ ਨੇ ਬੈਰੀਕੇਡ ਭੰਨ ਦਿੱਤੇ, ਜਿਸ ਦੇ ਚੱਲਦੇ SSP ਮਨਜੀਤ ਸਿੰਘ ਢੇਸੀ ਮੁਤਾਬਕ ਪੁਲਿਸ ਨੇ ਡਿਊਟੀ ਵਿੱਚ ਵਿਘਨ ਪਾਉਣ ਕਰਕੇ ਲੱਖਾ ਸਿਦਾਣਾ ਸਮੇਤ 10 ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ। ਇਹਨਾਂ ਖਿਲਾਫ ਇਰਾਦਾ ਕਤਲ ਦੀ ਧਾਰਾ ਵੀ ਜੋੜੀ ਗਈ ਹੈ। ਥਾਣਾ ਪੁਲਿਸ ਲੰਬੀ ਨੇ ਲੱਖਾ ਸਿਦਾਣਾ ਅਤੇ 10 ਅਣਪਛਾਤੇ ਵਿਅਕਤੀਆਂ ਖਿਲਾਫ ਕਾਨੂੰਨ ਵਿਵਸਥਾ ਤੇ ਪੰਜਾਬ ਪੁਲਿਸ ਦੀ ਡਿਊਟੀ ਵਿੱਚ ਵਿਘਨ ਪਾਉਣ ਕਰਕੇ ਧਾਰਾ 307 ਅਤੇ 188 ਵਰਗੀ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ। ਪੁਲਿਸ ਦਾ ਇਲਜ਼ਾਮ ਹੈ ਕਿ ਇਹਨਾਂ ਨੇ ਪਿੰਡ ਬਾਦਲ ਵਿੱਚ ਨਾਕੇਬੰਦੀ ਦੌਰਾਨ ਪੁਲਿਸ ਦੀ ਗੱਡੀ ਵਿੱਚ ਗੱਡੀ ਠੋਕੀ ਅਤੇ ਬੈਰੀਗੇਡ ਵੀ ਭੰਨੇ ਨੇ। ਦੱਸ ਦਈਏ ਕਿ ਇਹ ਵਿਰੋਧ ਬੇਅਦਬੀ ਮਾਮਲੇ ਦੀ ਜਾਂਚ ਕਰ ਰਹੇ IG ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਤਬਾਦਲੇ ਖਿਲਾਫ ਕੀਤਾ ਜਾ ਰਿਹਾ ਸੀ। ਮੋਰਚੇ ਦੀ ਅਗਵਾਈ ਕਰ ਰਹੇ ਜਥੇਦਾਰ ਧਿਆਨ ਸਿੰਘ ਮੰਡ ਤੇ ਉਹਨਾਂ ਦੇ ਸਮਰਥਕਾਂ ਨੇ IG ਕੁੰਵਰ ਵਿਜੇ ਪ੍ਰਤਾਪ ਦੇ ਤਬਾਦਲੇ ਖਿਲਾਫ ਬਠਿੰਡਾ ਤੇ ਬਰਗਾੜੀ ਵਿੱਚ ਮਾਰਚ ਕੱਢਿਆ ਸੀ। ਇੱਥੇ ਕੱਲ੍ਹ ਜਿਹੜਾ ਹੈਗਾ ਸਾਨੂੰ ਜਿਹੜਾ ਸੀਗਾ ਕਿ ਉੱਥੇ ਸਿੱਖ ਜਥੇਬੰਦੀਆਂ ਰੋਸ ਵਜੋਂ ਜਿਹੜਾ ਬਰਗਾੜੀ ਤੋਂ ਚੱਲ ਕੇ ਬਠਿੰਡਾ ਤੋਂ ਇੱਧਰ ਬਾਦਲ ਪਿੰਡ ਇਹਨਾਂ ਨੇ ਉਹਨੂੰ ਆਪਣਾ ਕਰ ਰਹੇ ਹੈਗੇ ਰੋਸ ਦਾ ਜਿਹੜੀ ਉਹ ਕਾਰ ਦੇ ਵਿੱਚ ਆਪਣਾ ਉਹ ਮੂਵਮੈਂਟ ਕਰ ਰਹੇ ਹੈਗੇ ਕਾਰ ਦੇ ਵਿੱਚ। ਉਹਦੇ ਵਿੱਚ ਸਾਡਾ ਪ੍ਰੋਪਰ ਪੁਲਿਸ ਸਿਕਿਉਰਿਟੀ ਅਰੇਂਜਮੈਂਟ ਕੀਤਾ ਗਿਆ ਸੀਗਾ ਬਾਦਲ ਵਿਲੇਜ ਦੇ ਵਿੱਚ। ਸਾਡੇ ਸੀਨੀਅਰ ਅਫਸਰਸ SP ਰੈਂਕ ਦੇ ਅਧਿਕਾਰੀ ਸਾਡੇ ਨਾਲ, ਸਾਡੀ ਰਿਜ਼ਰਵ ਫੋਰਸਿਸ, ਸਾਰਾ ਅਸੀਂ ਪ੍ਰੋਪਰ ਅਰੇਂਜਮੈਂਟ ਕੀਤਾ ਸੀ। ਉੱਥੇ ਬੈਰੀਕੇਡਿੰਗ ਕੀਤੀ ਸੀ ਸਾਰਾ, ਕਿ ਉੱਥੇ ਕਿਸੇ ਵੀ ਤਰ੍ਹਾਂ ਦਾ ਉੱਥੇ ਕੋਈ ਪ੍ਰੋਬਲਮ ਨਾ ਆਵੇ। ਔਰ ਇਹ ਜਿਹੜਾ ਹੈਗਾ ਜੇ ਉੱਥੇ ਤੱਕ ਹੀ ਕਰਦੇ ਆ ਤਾਂ ਉਸ ਤੋਂ ਅੱਗੇ ਅਸੀਂ ਇੱਕ ਇਹਨਾਂ ਦੀ ਲਈ ਬਣਾਇਆ ਸੀ। ਉਸ ਜਗ੍ਹਾ 'ਤੇ ਆ ਕੇ ਇਹਨਾਂ ਨੇ ਜਿਹੜਾ ਹੈਗਾ ਆ ਕੇ ਉੱਥੇ ਕੀਤਾ ਹੈਗਾ ਬੈਰੀਕੇਡਿੰਗ, ਅਤੇ ਉੱਥੇ ਵਿੱਚ ਮਾਰੀ ਗੱਡੀ। ਔਰ ਬਕਾਇਦਾ ਇਹ ਉੱਥੇ ਸਾਡੇ ਇੰਸਪੈਕਟਰ ਜਿਹੜੇ ਹੈਗੇ ਆ SHO ਲੰਬੀ ਵੱਲੋਂ ਇਹ ਮੁਕੱਦਮਾ ਦਰਜ ਕਰਾਇਆ ਗਿਆ। ਔਰ ਇਹਨਾਂ ਨੇ ਉੱਥੇ ਪੁਲਿਸ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ ਔਰ ਗੱਡੀਆਂ ਵਿੱਚ ਮਾਰੀ ਲਿਆ ਕੇ ਗੱਡੀ ਨੇ ਜਿਹੜੇ ਲੱਖਾ ਸਧਾਣਾ ਜਿਹੜਾ ਜਿਹਦੇ ਬਾਰੇ ਮੁਕੱਦਮਾ ਦਰਜ ਕੀਤਾ, ਨਾਲ ਅਣਪਛਾਤੇ ਬੰਦੇ ਹੋਰ ਹੈਗੇ। ਬਾਕੀ ਸਾਡੀ ਤਫਤੀਸ਼ ਇਹਦੇ ਸੰਬੰਧੀ ਜਾਰੀ ਹੈਗੀ ਆ, ਔਰ ਤਫਤੀਸ਼ ਅੱਗੇ ਜਿਹੜੀ ਜਿਹੜੀ ਚੀਜ਼ਾਂ ਸਾਹਮਣੇ ਆਉਣਗੀਆਂ ਉਹਦੇ ਲਈ ਅਸੀਂ ਸਟ੍ਰਿਕਟ ਕਾਰਵਾਈ ਕਰਾਂਗੇ, ਕਿਉਂਕਿ ਕਾਨੂੰਨ ਨੂੰ ਹੱਥ 'ਚ ਲੈਣ ਦਾ ਮੰਤਵ ਨਹੀਂ ਹੋਣਾ ਚਾਹੀਦਾ ਕਿਸੇ ਦਾ। ਜੇ ਕੋਈ ਰੋਸ ਕਿਸੇ ਨੇ ਕਰਨਾ ਆ ਜਾਂ ਕੋਈ ਵੀ ਜਥੇਬੰਦੀ ਆ, ਉਹ ਰੋਸ ਕਿਸੇ ਵੀ ਜਿਹੜਾ ਹੈਗਾ ਆ ਲਾਅ ਐਂਡ ਆਰਡਰ ਨੂੰ ਔਰ ਕਾਨੂੰਨ ਨੂੰ ਮੁੱਖ ਰੱਖਦੇ ਹੋਏ ਕਰਨਾ ਬਣਦਾ, ਨਾ ਕਿ ਉੱਥੇ ਆਪਾਂ ਲਾਅ ਐਂਡ ਆਰਡਰ ਸਿਚੁਏਸ਼ਨ ਕ੍ਰੀਏਟ ਕਰ ਦੀ ਕਿਤੇ ਜਾ ਕੇ। ਸੋ ਇਹ ਜਿਹੜਾ ਇਸ਼ੂ ਹੈਗਾ, ਜਿੱਥੋਂ ਜਦੋਂ ਇਸ ਇਸ਼ੂ ਦੇ ਵਿੱਚ ਉਹਨਾਂ ਨੇ ਇਹਨੂੰ ਬ੍ਰੇਕ ਕੀਤਾ, ਉਹਦੇ ਲਈ ਅਸੀਂ ਜਿਹੜੀ ਕਾਰਵਾਈ ਕੀਤੀ ਹੈਗੀ। ਹਾਲੇ ਤੱਕ ਨਹੀਂ, ਅਸੀਂ ਇਹਦੇ ਪ੍ਰੋਪਰ ਜਿਹੜੀ ਹੈਗੀ ਰਾਤੀ ਵੀ ਰੇਡਸ ਕੀਤੀਆਂ ਔਰ ਇਹਦੇ 'ਚ ਅਸੀਂ ਜਲਦੀ ਹੀ ਜਿਹੜੀ ਹੈਗੀ ਕਾਰਵਾਈ ਜਿਹੜੀ ਅਮਲ 'ਚ ਲਿਆਵਾਂਗੇ। ਔਰ ਅਸੀਂ ਲਾਅ ਐਂਡ ਆਰਡਰ ਸਿਚੁਏਸ਼ਨ ਹੁਣ ਇਸ ਵੇਲੇ ਪੀਸਫੁਲ, ਜਿਹੜਾ ਤੁਹਾਨੂੰ ਦੱਸਿਆ ਜੀ ਹਾਲੇ ਫਰਦਰ ਇਨਵੈਸਟੀਗੇਸ਼ਨ 'ਚ ਜਿਹੜੇ ਜਿਹੜੇ ਬੰਦੇ ਜੋ ਇਨਵੋਲਵਮੈਂਟ ਆਊਗੀ ਅਸੀਂ ਕਾਰਵਾਈ